ਕਾਲੀ GTR ਨੇ ਪੈਸੇ ਤੇਲੇ ਦਾ ਖਿਆਲ ਨਹੀਂ ਉਹ ਰਤਾ ਰੱਖਿਆ। ਉਹਦੇ ਦੀ ਆ ਗੋਰੀ ਸਾਡਾ ਹਾਲ ਪੁੱਛਦੀ, ਉਹ ਜਿੱਦੇ ਜੱਟਾਂ ਦੇ ਕਿੱਲੇ ਦਾ ਰੇਟ ਪਤਾ ਲੱਗਿਆ। ਉਹਦੇ ਦੀ ਆ ਗੋਰੀ ਸਾਡਾ ਹਾਲ ਪੁੱਛਦੀ, ਉਹ ਜਿੱਦੇ ਜੱਟਾਂ ਦੇ ਕਿੱਲੇ ਦਾ ਰੇਟ ਪਤਾ ਲੱਗਿਆ। 35 ਦਾ ਕਿੱਲਾ ਆ ਤੇ 35 ਸਾਡੇ ਕਿੱਲੇ ਨਹੀਂ, ਜੌਂਡੀਅਰ ਬੁੱਕਦੇ ਆ ਮਿਹਨਤਾਂ ਤੋਂ ਢਿੱਲੇ ਨਹੀਂ। 35 ਦਾ ਕਿੱਲਾ ਆ ਤੇ 35 ਸਾਡੇ ਕਿੱਲੇ ਨਹੀਂ, ਜੌਂਡੀਅਰ ਬੁੱਕਦੇ ਆ ਮਿਹਨਤਾਂ ਤੋਂ ਢਿੱਲੇ ਨਹੀਂ। ਸਾਨੂੰ ਲਾਡ ਕਰ ਕਈਆਂ ਠੱਗੀ ਮਾਰ ਲਈ, ਪਰ ਅਸੀਂ ਨਾ ਕਿਸੇ ਨੂੰ ਅੱਜ ਤੱਕ ਠੱਗਿਆ। ਉਹਦੇ ਦੀ ਆ ਗੋਰੀ ਸਾਡਾ ਹਾਲ ਪੁੱਛਦੀ, ਉਹ ਜਿੱਥੇ ਜੱਟਾਂ ਦੇ ਕਿੱਲੇ ਦਾ ਰੇਟ ਪਤਾ ਲੱਗਿਆ। ਉਹਦੇ ਦੀ ਆ ਗੋਰੀ ਸਾਡਾ ਹਾਲ ਪੁੱਛਦੀ, ਉਹ ਜਿੱਥੇ